ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇੱਕ ਨਵਾਂ ਡਿਜ਼ਾਈਨ ਤਿਆਰ ਕਰਾਂਗੇ। ਇਹ ਡਿਜ਼ਾਈਨ ਦੇ ਵਿੱਚ ਪਹਿਲੀ ਰੱਸੀ ਦੇ ਵਿੱਚ ਤਾਂ ਆਪਾਂ 5 ਜੋਟਿਆਂ ਤੋਂ ਬਾਅਦ 6ਵਾਂ ਜੋਟਾ ਚੱਕਣਾ ਗਾ ਇਸ ਤਰ੍ਹਾਂ। ਫਿਰ ਜਦੋਂ ਦੂਸਰੀ ਰੱਸੀ ਆਊਗੀ ਤਾਂ ਆਪਾਂ 2 ਇਕੱਠੇ ਚੱਕਣੇ ਨੇ, 2-2 ਜੋਟੇ। ਫਿਰ ਤੀਸਰੇ ਜੋਟੇ ਦੇ ਵਿੱਚ 3 ਜੋਟੇ ਚੱਕਾਂਗੇ, ਚੌਥੇ ਦੇ ਵਿੱਚ 4 ਅਤੇ ਫਾਈਨਲੀ 5। ਫਿਰ ਇਹ ਡਿਜ਼ਾਈਨ ਤਿਆਰ ਹੋਊਗਾ। ਉਸ ਤੋਂ ਬਾਅਦ ਆਪਾਂ ਨੈਕਸਟ ਸਟੈਪ ਦੇ ਵਿੱਚ ਪੰਛੀਆਂ ਦਾ ਜੋ ਡਿਜ਼ਾਈਨ ਆ ਉਹ ਤਿਆਰ ਕਰਾਂਗੇ। ਤੁਸੀਂ ਇਸ ਨੂੰ ਪੱਖੀਆਂ ਦੇ ਵਿੱਚ ਵੀ ਪਾ ਸਕਦੇ ਹੋ, ਪੀੜ੍ਹੀਆਂ ਦੇ ਵਿੱਚ, ਮੰਜਿਆਂ ਦੇ ਵਿੱਚ ਵੀ ਪਾ ਸਕਦੇ ਹੋ। ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇਸ ਡਿਜ਼ਾਈਨ ਦੇ ਲਈ ਆਪਾਂ ਨੂੰ 34 ਜੋਟੇ ਚਾਹੀਦੇ ਨੇਗੇ। ਇਹ ਜੋ ਬਲੂ ਕਲਰ ਦੇ ਵਿੱਚ ਮੈਂ ਪਾਇਆ ਹੈ, ਇਹਨੂੰ ਤੁਸੀਂ ਰੈੱਡ ਕਲਰ ਦੇ ਵਿੱਚ ਵੀ ਪਾ ਸਕਦੇ ਹੋ, ਬਲੂ ਦੇ ਵਿੱਚ ਵੀ ਪਾ ਸਕਦੇ ਹੋ, ਤੁਹਾਡੀ ਇੱਛਾ ਹੈ। ਪਹਿਲੀ ਰੱਸੀ ਆਪਣੀ ਜੋ ਹੈ ਉਹ 7ਵੇਂ ਜੋਟੇ ਦੇ ਉੱਪਰ ਹੋਊਗੀ। ਇੱਥੋਂ ਆਪਾਂ 2 ਜੋਟੇ ਦੱਬਣੇ ਨੇ। ਫਿਰ ਇਸ ਤੋਂ ਬਾਅਦ 25 ਜੋਟੇ ਆਪਾਂ ਛੱਡਣੇ ਆ। ਇੱਥੇ ਵੀ 2 ਦੱਬੇ। ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਕਰਿਓ। ਇਹਦੇ ਵਿੱਚ ਆਪਾਂ 4 ਚਿੜੀਆਂ ਪਾਵਾਂਗੇ। ਮਰਜ਼ੀ ਹੈ। 3 ਜੋਟੇ ਛੱਡ ਕੇ ਇਹ ਵਾਲੀ ਰੱਸੀ ਵੀ ਸੇਮ ਇਹਦੇ ਵਿੱਚ ਹੀ ਲੰਘੂਗੀ। ਦੂਸਰੀ ਚਿੜੀ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਪਾਵਾਂਗੇ, ਵੀ ਇਸੇ ਤਰ੍ਹਾਂ ਹੀ।
ਰੱਸੀ ਦੇ ਵਿੱਚ ਇੱਕ ਪਹਿਲਾਂ ਸ਼ੁਰੂ ਹੋਊਗੀ ਇੱਕ ਜੋਟੇ ਤੋਂ, ਤੇ ਇੱਕ ਜੋਟੇ ਤੋਂ ਪਹਿਲਾਂ ਇਹ ਖਤਮ ਹੋਊਗੀ। ਇਹ 4 ਰੱਸੀਆਂ ਛੱਡ ਕੇ ਇੱਕ ਰੱਸੀ ਪਿੱਛੇ ਚੱਲੇਗੀ। ਇਹ 2 ਰੱਸੀਆਂ ਇਸੇ ਤਰ੍ਹਾਂ ਹੀ ਸੇਮ ਜਾਣਗੀਆਂ। ਜੇ ਤੁਹਾਨੂੰ ਇਸ ਤਰ੍ਹਾਂ ਪਸੰਦ ਹੈ ਤਾਂ ਤੁਸੀਂ ਇਸ ਤਰ੍ਹਾਂ ਪਾ ਸਕਦੇ ਹੋ। ਅਦਰਵਾਈਜ਼ ਜੋ ਇਹ ਸਾਈਡ ਉੱਤੇ ਜਾਂ ਉੱਪਰ ਜਾਂ ਹੇਠਾਂ ਆਪਾਂ ਜੋ ਬਾਰਡਰ ਤਿਆਰ ਕਰਦੇ ਹਾਂ ਉਹ ਲਾਲ ਧਾਗੇ ਵਿੱਚ ਵੀ ਪਾ ਸਕਦੇ ਹੋ। ਉਸ ਤਰ੍ਹਾਂ ਵੀ ਇਹਨਾਂ ਰੱਸੀਆਂ ਦਾ ਜੋ ਡਿਜ਼ਾਈਨ ਹੈ ਬਹੁਤ ਸੋਹਣਾ ਤਿਆਰ ਹੋਊਗਾ। ਹੁਣ ਇਸ ਰੱਸੀ ਦੇ ਵਿੱਚ ਆਪਾਂ ਇੱਥੋਂ ਸ਼ੁਰੂ ਕਰਕੇ ਇੱਕ ਜੋਟਾ ਪਹਿਲਾਂ ਪਾਉਗੇ। ਇਹਦੇ ਵਿੱਚ ਵੀ ਆਪਾਂ ਇੱਕ ਜੋਟਾ ਜੋ ਹੈ ਪਿੱਛੇ ਜਾਊਗਾ। ਇੱਥੋਂ ਆਪਾਂ ਇਹ 2 ਰੱਸੀਆਂ ਚੱਲਣੀਆਂ, ਯਾਨੀ ਕਿ 2 ਜੋਟੇ ਅੱਗੇ ਜਾਊਗੇ। ਇੱਥੋਂ ਇਹ ਸੇਮ ਰਹੂਗਾ। ਇੱਕ ਜੋਟਾ ਜੋ ਹੈ ਉਹ ਪਹਿਲਾਂ ਅੱਗੇ ਆਏਗਾ। ਇੱਥੋਂ ਆਪਾਂ ਇੱਕ ਜੋਟਾ ਚੱਕਣਾ ਹੈ ਤੇ ਪਿੱਛੇ ਇਹਦੇ ਵਿੱਚ ਹੀ ਜਾਊਗਾ। ਫਿਰ ਆਪਾਂ ਇੱਕ ਰੱਸੀ ਪਹਿਲਾਂ ਚੱਕਾਂਗੇ ਤੇ ਸੇਮ ਇਹਦੇ ਵਿੱਚ ਹੀ ਜਾਊਗੀ। ਇੱਥੇ ਇਹ ਜੋ ਬੱਚਾ ਹੈ ਇਹਦੀ ਆਪਾਂ ਪੂਛ ਤਿਆਰ ਕਰਾਂਗੇ। ਇਹ 2 ਜੋਟਿਆਂ ਤੇ ਤਿਆਰ ਹੋਊਗਾ। ਇਹਦੇ ਇਹ ਰੱਸੇ ਸੇਮ ਜਾਣਗੇ। ਇਹਦਾ ਇੱਕ ਕੱਟ ਕੇ ਇਹਦੇ ਵਿੱਚ ਜਾਊਗਾ ਸੇਮ। ठंडा ठंडा पानी लेके देगा। चम्मच देगी तू। जामदी नहीं थी चम्मच से ले के दे पर पानी दे। हे देखिए ठंडी दाल है उधर मेरे मजा ही आ रहा है तो। फिर लाड़ी मजा ही आ रहा है। फिर दा लाड़ी। ਇੱਥੇ ਸਾਡੇ ਚਾਰੇ ਪੰਛੀਆਂ ਦੀ ਜੋ ਪੂਛ ਹੈ ਉਹਦੀ ਦੂਸਰੀ ਰੱਸੀ ਅਸੀਂ ਪਾ ਰਹੇ ਹਾਂ। ਹਰੇਕ ਰੱਸੀ ਬਹੁਤ ਹੀ ਧਿਆਨ ਦੇ ਨਾਲ ਦੇਖਣਾ। ਤੁਹਾਨੂੰ ਇਹ ਜ਼ਰੂਰ ਪਸੰਦ ਆਊਗਾ। ਇੱਥੇ ਅਸੀਂ ਇਹ ਦੂਸਰਾ ਫਲਾਵਰ ਤਿਆਰ ਕਰਾਂਗੇ। ਇੱਕ ਵਾਰ ਰੱਸੀਆਂ ਵਧਣਗੀਆਂ ਤੇ ਇੱਕ ਵਾਰ ਇਹ ਘਟਣਗੀਆਂ। ਸਾਡੇ ਫਲਾਵਰ ਦੀ ਇਹ ਫਾਈਨਲ ਲੁੱਕ ਤਿਆਰ ਹੈ। ਤੁਹਾਨੂੰ ਕਿਵੇਂ ਲੱਗੀ ਦੱਸਿਓ।